बिस्मिल्लाहिर्रहमानिर्रहीम, अस्सलाम वालेकुम सारे बहन भाई, अल्लाह पाक खुश रखे, आबाद रखे। चैनल सब्सक्राइब नहीं किया हो मैं राली ब्लॉग से कर लियो ताकि हर वीडियो बर वक्त मिल सके, है ना। वाल लीक तो इस करके जरा ना जो आवाज़ आ रही सी, मैं क्या की होया। मैं इधरों लैन आई हूँ पैन, होर असर की नमाज पढ़ के हटी हाँ, शाम का खाना बनाना थोड़ा सा, और नौ दो अंडे बना लेने। पुराना किचन अल्लाह खैर करे, चमचियाँ उधर पईयां वा, मैं लैके जाती पैन उधर। असर जी थोड़ी देर ना मैं होटल बंद किया, आवाज़ बहुत ज़्यादा आती है, तो आवाज़ तो इन्नी नहीं है लेकिन कैमरे से बहुत ज़्यादा आती है। तो इधर मैं थोड़ा जहा ना की पाया वा, अच्छे बहुत ज़्यादा मुश्किल होंगी चीज़ा सारिया उधर पी। थोड़ा साग गर्म करना, मैं तो खानी साग ना, मैं भी कहते मैं साग ना खानी, मैं क्या थोड़े ना दो अंडे बना लैनी क्योंकि सूँ साग बहुत ज़्यादा पसंद आ दोनों जी। अम्मी जी ने भी दिता सूँ साग और बाजी ने भी, माशाल्लाह। दो अंडे बनाए माशाल्लाह, फुल्ले अंडे पड़े से एक सेट पकते हैं, फिर सेट चेंज करते हैं। अच्छा जी खाना तैयार है, हूँ असं अल्लाह पाक का शुक्र अदा करते हैं, खाना खाने हैं। चलो जी बहुत शुक्र मेरे गुरु, आओ मक्खन पकाया जी बच्चे। अच्छा जी अंडे फ्राई किए हैं नाल जी मक्खन, जेडे मेरे भैन भरा ने मक्खन नहीं साग और मक्खन दोनों चीजा। चलो साफ करके आई हूँ लेकिन बर्तन नहीं धो के आई, एक प्रास से ते एक प्याले, दो तीन चीजा बस धोने वाली वा। मैं क्या फिर धोनी एक बार क्योंकि अभी पैन से प्लेट जी धोने वाली होनी है, फिर कट्ठे बंदा बर्तन धो लगा। लाइट साढ़े तीन आई थी, साढ़े चार जानी थी लेकिन गई नहीं, जो ना जाए तो चलो फैर करे पिछले जाए ठंडे नहीं पाओ अंदर आग बलन नहीं, चाह पी पी के चाह पी वाली। चलो शुरू करो जी, तुम रोटी शुरू ना करो, मैं नहीं चेता कर दो, थोड़ा पहले मैं नहीं कर दा रोटी खाने। हीटर बोल लगा कि कमरा नहीं गा, ठंड घट लग रही है, क्या कॉम्बिनेशन है, एक साइड पे गंदल नजर आ रही है, एक साइड पे कुकड़ी मजेदार का नाल हो ना, बाजरे की रोटी दिल करता खाने। अगर से खाने के तरीके होंगे अम्मी ने पका के देनी, मां के हाथ की खाती है, मैंने पकानी नहीं आनी, मेरे को रोटी लानी है। अम्मा जी सही कह रहे, अम्मा जी भी बना सकते हैं, पिछलियां माइया बनाया थी, अच्छा पूर्ण मैं नहीं लगता बोलियां जिन फल सुगरा साग दे गई है, जल की कहते सही कहना मैं बाजरे की रोटी कर दे। जनवरी नहीं फरवरी जाना थे। अच्छा सही ठीक ठीक बात है, भाभी भी आई होनी फिर, चलो लगा खैर करे। अ
ਅਮਾ ਜੀ ਨੂੰ ਸਾਗ ਇੰਨਾ ਪਸੰਦ ਹੈ ਐਵੇਂ ਅਮਾ ਜੀ ਸਾਗ ਲੈਂਦੇ ਆ ਐਵੇਂ ਨਿੱਕੇ ਨਿੱਕੇ ਭੋਰੇ ਵਿੱਚ ਕਰਕੇ ਤੁਰੀ ਪਟਾ ਲੈਂਦੇ ਆ ਨਹੀਂ ਹੋ ਜਾਂਦੇ ਪੂਰੀ ਦੀ ਜੇ ਤੇ ਬੋਲ ਮੈਂ ਪਸੰਦ ਬਹੁਤ ਆ ਦੂਸਰੇ ਸਾਗ ਵਿੱਚ ਹੋ ਜਾਂਦੀ ਕਿਹੜਾ ਤੇ ਰੋਟੀ ਸਾਗ ਨਹੀਂ ਸੋਬਤ ਮਰਦੇ ਅਮਾ ਜੀ ਮੇਰੇ ਤਾਂ ਸਾਲ ਤੇ ਬਹੁਤ ਮਜ਼ੇਦਾਰ ਜੀ ਸ਼ਾਮ ਦਾ ਖਾਣਾ ਅੱਲਾ ਪਾਕ ਸਾਨੂੰ ਦਿੱਤਾ ਕੋਈ ਨਹੀਂ ਪੇਟ ਭਰ ਕੇ ਖਾਣੇ ਮਜ਼ੇਦਾਰ ਖਾਣਾ ਆਂਦਾ ਤੱਕ ਜਾਨੀ ਮੈਂ ਤੁਹਾਨੂੰ ਬੀਜੂ ਦੇ ਦੇ ਨਾ ਕੋ ਮੈਂ ਤੁਹਾਨੂੰ ਅੱਗੇ ਕਹਿੰਦੀ ਐਂ ਕੋਈ ਗੱਲ ਮੈਂ ਤੇਰੀ ਗੱਲ ਕਰ ਰਿਹਾ ਅੱਛਾ ਅੱਛਾ ਇਸ ਮੈਂ ਕਿੱਥੇ ਪਾ ਦੇ ਮੈਂ ਸੋ ਦਿੱਤੇ ਜਾ ਬਸ ਆਂਦਾ ਨਾ ਮੈਂ ਕੌਣ ਖਾਵੇ ਦੇ ਅਲੀ ਮੈਂ ਵੀ ਤੇ ਮਿਰਚਾਂ ਮਿਰਚਾਂ ਖਾ ਰਹੀ ਮੈਂ ਭੋਰਾ ਘਲੋਲੀ ਬਾਕੀ ਤਾਂ ਮੈਂ ਸਾਗ ਹੀ ਖਾ ਲਈ ਅੰਡੇ ਕਿਹੜਾ ਸਸਤੇ ਅੱਲਾ ਪਾਕ ਸਾਡੀ ਫੈਮਿਲੀ ਚ ਬਰਕਤ ਪਾਵੇ ਸਾਡੀ ਫੈਮਿਲੀ ਚ ਇੱਕ ਫੈਮਿਲੀ ਮੈਂਬਰ ਨਵਾਂ ਆ ਗਿਆ ਸੋਹੀਮ ਹੁਸੈਨ ਅੱਲਾ ਪਾਕ ਬਈ ਅਸਲ ਤੇ ਸਾਨੂੰ ਵੀ ਬੱਚੇ ਦੇਵੇ ਹੋਰ ਨਵੇਂ ਫੈਮਿਲੀ ਮੈਂਬਰ ਆ ਵੱਡੀ ਫੈਮਿਲੀ ਹੋਣੀ ਚਾਹੀਦੀ ਹੈ ਕੱਲ ਬੰਦਾ ਬੱਚਿਆਂ ਨੂੰ ਵਿਆਹ ਕਰਦਾ ਵਾ ਫੈਮਿਲੀਆਂ ਵੱਡੀਆਂ ਹੋਣੀਆਂ ਚਾਹੀਦੀਆਂ ਕਮ ਸੇ ਕਮ 5-7 ਬੱਚੇ ਹੋਣੇ ਚਾਹੀਦੇ ਆ ਇੱਕ ਘਰ ਦੇ ਕਿੰਨੇ ਹੋਣੇ ਚਾਹੀਦੇ ਦੋ ਤਿੰਨ ਜੀ ਵੀ ਤੇ ਇਨਸਾਨ ਵੱਡੇ ਹੋ ਜਾਈਏ ਫੈਮਿਲੀ ਅੱਜ ਜੇ ਅਸੀਂ ਖਾਣਾ ਖਾ ਲਈਏ ਫਿਰ ਮਿਲਦੇ ਹਾਂ ਸਾਨੂੰ ਭੁੱਖ ਬਹੁਤ ਲੱਗੀ ਹੈ ਅੱਛਾ ਜੀ ਖਾਣਾ ਖਾਦਾ ਵਾ ਖਾਣਾ ਖਾ ਕੇ ਮਗਰਬ ਦੀ ਅਜ਼ਾਨ ਹੋਈ ਆ ਸੁਣੀ ਆ ਮਗਰਬ ਦੀ ਅਜ਼ਾਨ ਸੁਣ ਕੇ ਨਮਾਜ਼ ਅਦਾ ਕੀਤੀ ਆ ਥੋੜ੍ਹੀ ਸਿਆਨ ਦੀ ਤਬੀਅਤ ਨਹੀਂ ਠੀਕ ਅਤੇ ਜ਼ਿਆਨ ਬੇਟੇ ਦੀ ਪੁੱਛਿਆ ਵਾ ਨਮਾਜ਼ ਅਦਾ ਮੈਂ ਵੀ ਕਰ ਲਈ ਅਲੀ ਨੇ ਵੀ ਕਰ ਲਈ ਅਲੀ ਨੇ ਪੁੱਛਿਆ ਮੈਂ ਕਿਹਾ ਚਾਏ ਪੀਣੀ ਆ ਕਹਿ ਰਹੇ ਨਹੀਂ ਮੈਂ ਤਾਂ ਚਾਏ ਨਹੀਂ ਪੀਣੀ ਹੈਗੀ ਮੈਂ ਕਿਹਾ ਚਲੋ ਤੁਸੀਂ ਨਹੀਂ ਪੀਣੀ ਤਾਂ ਮੇਰੇ ਕੋਲ ਤਾਂ ਚਾਏ ਤੋਂ ਬਗੈਰ ਨਹੀਂ ਰਿਹਾ ਜਾਂਦਾ ਮੈਂ ਤਾਂ ਜਿਹੜਾ ਨਾ ਲਾਜ਼ਮੀ ਚਾਏ ਪੀਣੀ ਹੈ ਖਾਣੇ ਤੋਂ ਬਾਅਦ ਅਤੇ ਮੈਂ ਆਪਣੇ ਵਾਸਤੇ ਇੱਕ ਕੱਪ ਸਿਰਫ ਚਾਏ ਦਾ ਬਣਾ ਰਹੀ ਹਾਂ ਅਤੇ ਚਾਏ ਬਣਾ ਕੇ ਪੀਣੀ ਆ ਸਾਡੇ ਸ਼ੁਰੂ ਤੋਂ ਆਦਤ ਆ ਸ਼ਾਮ ਕੁਆਰੇ ਹੁੰਦਿਆਂ ਦੀ ਮਤਲਬ ਮੇਰੀ ਪੂਰੀ ਫੈਮਿਲੀ ਜਿਹੜੀ ਪੀਂਦੀ ਆ ਚਾਏ ਖਾਣੇ ਤੋਂ ਬਾਅਦ ਲਾਜ਼ਮ ਪੀਣੀ ਆ ਤਾਂ ਵੈਸੇ ਬਹੁਤ ਜ਼ਿਆਦਾ ਸ਼ੌਕੀਨ ਆ ਬਾਈ ਅਸਲਮ ਵੀ ਬਹੁਤ ਜ਼ਿਆਦਾ ਸ਼ੌਕੀਨ ਆ ਚਾਏ ਤਾਂ ਖਾਣੇ ਤੋਂ ਪਹਿਲੇ ਵੀ ਪੀਣੀ ਆ ਬਾਅਦ 'ਚ ਵੀ ਪੀਣੀ ਆ ਬਾਈ ਅਸਲਮ ਵੀ ਇੱਥੇ ਐਵੇਂ ਕਰਦੇ ਇੱਥੋਂ ਮੇਰੇ ਸਸੁਰਾਲ ਜੋ ਸਿਰਫ ਬਾਈ ਅਸਲਮ ਪੀਂਦੇ ਆ ਚਾਏ ਬਹੁਤੀ ਅਤੇ ਗਾਂ ਮੈਂ ਸ਼ਾਮਿਲ ਹੋਈ ਹਾਂ ਭਾਬੀ ਰਿਫਤ ਪੀਂਦੀ ਹੈ ਲੇਕਿਨ ਇੰਨੀ ਨਹੀਂ ਪੀਂਦੇ ਪੀਂਦੇ ਆ 3-4 ਕੱਪ ਪੀ ਲੈਂਦੇ ਆ ਵੀ ਬਾਈ ਅਸਲਮ ਦੇ ਨਾਲ ਕਿਉਂਕਿ ਫਿਰ ਇੱਕ ਸਾਥੀ ਪੀਵੇ ਦੂਸਰਾ ਨਾ ਪੀਵੇ ਅਲੀ ਬਹੁਤ ਕੰਮ ਪੀਂਦੇ ਹੁੰਦੇ ਸੀ ਜਦੋਂ ਮੈਂ ਆਈ ਹਾਂ ਲੇਕਿਨ ਮੇਰੇ ਨਾਲ ਇਹ ਵੀ ਥੋੜ੍ਹੇ ਲੱਗ ਗਏ ਆ ਬਾਈ ਅਸਲਮ ਜ਼ਿਆਦਾ ਪੀਂਦੇ ਸੀ ਬੱਚੇ ਦੀ ਵੀ ਥੋੜ੍ਹਾ ਲੱਗ ਗਏ ਆ ਅਤੇ ਫਿਰ ਜਿਹੜੀ ਹੁਣ 1 ਕੱਪ ਮੈਂ ਪਕਾਵਾਂ ਆਪਣੇ ਵਾਸਤੇ ਅਤੇ ਅਲੀ ਕਹਿੰਦੇ ਚਲੋ ਮੇਰੇ ਵਾਸਤੇ ਕੁੱਟ ਪਕਾ ਲਓ ਅਤੇ ਫਿਰ ਬਾਜੀ ਰਿਫਾ ਜਦੋਂ ਪਕਾਉਂਦੀ ਬਾਈ ਅਸਲਮ ਨੇ ਥੋੜ੍ਹੀ ਫਿਰ ਬਾਜੀ ਰਿਫਾ ਦੇ ਵੀ ਪੀਣੀ ਪੈਂਦੀ ਹੈ ਇਹ ਹਿਸਾਬ ਕਿਤਾਬ ਹੋ ਜਾਂਦਾ ਜੇ ਜ਼ਿਆਨ ਦਾ ਪੁੱਛਿਆ ਵਾ ਮੈਂ ਚਲੋ ਥੋੜ੍ਹਾ ਮੱਠਾ ਕਰਦਾ ਬਹੁਤ ਹੀ ਪਿਆਰਾ ਮੇਰਾ ਕਿਚਨ ਆ ਮਾਸ਼ਾਅੱਲਾ ਅਤੇ ਬਹੁਤ ਮਜ਼ਾ ਆਉਂਦਾ ਜਦੋਂ ਮੈਂ ਇੱਥੇ ਖਾਣਾ ਛਾਣਾ ਬਣਾਉਂਦੀ ਹਾਂ ਚਾਏ ਛਾਏ ਬਣਾਉਂਦੀ ਹਾਂ ਬਿਲਕੁਲ ਨਹੀਂ ਥੱਕਦੀ ਬਰਤਨ ਧੋ ਕੇ ਸ਼ਾਮ ਦਾ ਖਾਣਾ ਖਾ ਕੇ ਅਤੇ ਰੱਖ ਕੇ ਗਈ ਹਾਂ ਦਰਵਾਜ਼ੇ ਬੰਦ ਕਰ ਦਿੱਤੇ ਆ ਫਰਿੱਜਾਂ ਬੰਦ ਕੀਤੀਆਂ ਵਾ ਲਾਈਟਾਂ ਵਿੱਚ ਨਾ ਆ ਰਹੀਆਂ ਕਿਚਨ ਦੇ ਬਰਤਨ ਧੋ ਕੇ ਰੱਖੇ ਆ ਖੁਸ਼ਕ ਹੋ ਜਾਣਗੇ ਅਤੇ ਫਿਰ ਜਿਹੜਾ ਨਾ ਮੈਂ ਆਪਣਾ ਰੱਖ ਦੂੰਗੀ ਚਾਏ ਮੇਰੀ ਬਣ ਰਹੀ ਆ ਚਾਏ ਬਣ ਜੇ ਔਰ ਫਰੈਸ਼ ਮਾਲਟੀ ਤੋੜ ਕੇ ਲੈ ਕੇ ਆਈ ਸੀਗੀ ਇਹ ਜਿਹੜਾ ਨਾ ਆਪਣਾ ਕਿੰਨੂ ਇਹ ਖਾਣੇ ਆਪਣਾ
ਅਮਰੂਦ ਕੱਲ੍ਹ ਸ਼ਹਿਰੋਂ ਲੈ ਕੇ ਆਈ ਸੀ, ਰਾਤੀ ਦੋ ਤਿੰਨ ਖਾਧੇ ਸੀ ਅਤੇ ਰਾਤੀ ਨੂੰ ਮੈਂ ਖਾਣੀ ਹੁੰਦੀ ਹਾਂ, ਅਤੇ ਇਸ ਕਰਕੇ ਮੈਂ ਸਖਤ ਲੈਂਦੀ ਹਾਂ। ਮਾਲਟੀ ਵਿੱਚ ਤੋੜ ਕੇ ਲੈ ਕੇ ਗਈ ਹਾਂ, ਫਿਰ ਚਾਹੇ ਜਦੋਂ ਜ਼ਿਆਦਾ ਪੀਂਦੀ ਹਾਂ ਨਾ ਫਿਰ ਦਿਲ ਕਰਦਾ ਕਿਤੇ ਕਿਤੇ ਖਾਣੇ ਨੂੰ। ਮਟਰ ਨਿਕਾਲਣੇ ਦਾ ਅੱਜ ਟਾਈਮ ਹੀ ਨਹੀਂ ਲੱਗਾ। ਠੀਕ ਹੋ ਗਿਆ, ਬਰਤਨ ਵੀ ਧੋਤੇ, ਸ਼ਾਮ ਦਾ ਖਾਣਾ ਖਾ ਕੇ ਪਾਣੀ ਦੀ ਕੇਨ ਵੀ ਭਰ ਕੇ ਰੱਖਤੀ ਆ, ਅਤੇ ਕੜਚਾ ਮੈਂ ਚਾਹੇ ਨੂੰ ਚੰਗਾ ਕਾੜਨਾ ਹੁੰਦਾ ਵਾ, ਚੰਗਾ ਚਾਹੇ ਨੂੰ ਕਾੜਨਾ ਹੁੰਦਾ ਵਾ। ਅੱਛਾ ਜੀ, ਮੈਂ ਚਾਹੇ ਤੋਂ ਪੀਤੀ ਸੀ, ਹੁਣ ਈਸ਼ਾ ਦੀ ਨਮਾਜ਼ ਪੜ੍ਹ ਲਈ ਆ ਔਰ ਲਾਈਵ ਸਟ੍ਰੀਮ ਕੀਤੀ ਆ। ਮੈਂ ਉੱਪਰ ਰੱਖਿਆ ਪਾਣੀ ਅਤੇ ਮੈਂ ਬਣਾ ਰਹੀ ਹਾਂ ਗ੍ਰੀਨ ਟੀ। ਜੇ ਦੋ ਪੁੜੀਆਂ ਨਿਕਾਲੀਏ, ਇਹ ਅੱਛੀਆਂ ਨਿਕਲੀਆਂ ਵਾ, ਜਿੱਦਣ ਲੀ ਕੇ ਫਿਰ ਇਹਦੇ ਨਾਲ ਦੀਆਂ ਮੰਗਵਾਉਂਗੀ। ਥੋੜ੍ਹਾ ਜਿਹਾ ਮੈਂ ਗੁੜ ਵਿੱਚ ਪਾ ਦਿੱਤਾ ਵਾ ਅਤੇ ਇਹ ਪੁੜੀਆਂ ਇੱਧਰ ਪਾ ਦਿੱਤੀਆਂ ਵਾ, ਫਿਰ ਪਾਣੀ ਉਬਲਦਾ ਤਾਂ ਫਿਰ ਵਿੱਚ ਪਾ ਦਿੰਦੇ ਹਾਂ। ਸਾਡੀ ਗ੍ਰੀਨ ਟੀ ਤਿਆਰ, ਇਸ ਟਾਈਮ ਫਿਰ ਖਾਣਾ ਹਜ਼ਮ ਹੋ ਜਾਂਦਾ ਵਾ, ਕਿ ਬੈਠਣਾ ਹੁੰਦਾ ਨਾ, ਨਹੀਂ ਤਾਂ ਫਿਰ ਖਾਣਾ ਹਜ਼ਮ ਨਹੀਂ ਹੁੰਦਾ। ਅੱਛਾ ਜੀ, ਵਲੌਗ ਦਾ ਐਂਡ ਕਰਦੀ ਹਾਂ। ਨਮਾਜ਼ ਪੜ੍ਹ ਲਈ ਆ, ਚਾਹੇ ਪੀ ਲਈ ਆ, ਅਮਰੂਦ ਖਾ ਲਏ, ਸਲੰਟੀਆਂ ਖਾ ਲਈਆਂ, ਲਾਈਵ ਸਟ੍ਰੀਮ ਕਰ ਲਈ, ਕਾਫੀ ਟਾਈਮ ਹੋ ਗਿਆ ਵਾ। ਅੱਲਾ ਹਾਫਿਜ਼।